ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ ਕੁਕਿੰਗ ਕੀਜ਼ 'ਚ। ਅੱਜ ਦੀ ਰੈਸਪੀ ਹੈ ਅੰਮ੍ਰਿਤਸਰੀ ਛੋਲੇ। ਬਹੁਤ ਹੀ ਜ਼ਿਆਦਾ ਖੁਸ਼ਬੂਦਾਰ ਸਬਜ਼ੀ ਬਣਦੀ ਹੈ ਇਹ। ਤਾਂ ਚਲੋ ਦੇਖੀਏ ਕਿਵੇਂ ਬਣਾਵਾਂਗੇ ਇਸ ਸਬਜ਼ੀ ਨੂੰ। ਸਭ ਤੋਂ ਪਹਿਲਾਂ ਇੱਕ ਪ੍ਰੈਸ਼ਰ ਕੁੱਕਰ ਲੈ ਕੇ ਉਹਦੇ ਵਿੱਚ ਮੈਂ ਐਡ ਕਰਾਂਗੀ ਰਾਤ ਭਰ ਭਿਉਂ ਕੇ ਰੱਖੇ ਹੋਏ ਵਾਈਟ ਚਨੇ। 250 ਗ੍ਰਾਮ ਚਨੇ ਮੈਂ ਰਾਤ ਨੂੰ ਪਾਣੀ 'ਚ ਭਿਓ ਦਿੱਤੇ ਸੀਗੇ ਤੇ ਨਾਲ ਮੈਂ ਥੋੜਾ ਜਿਹਾ ਮਿੱਠਾ ਸੋਡਾ ਵੀ ਐਡ ਕੀਤਾ ਸੀਗਾ ਤਾਂ ਕਿ ਚੰਗੀ ਤਰ੍ਹਾਂ ਹੀ ਫੁੱਲ ਜਾਣ। ਸੋ ਇਹ ਚੰਗੀ ਤਰ੍ਹਾਂ ਫੁੱਲ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਉਬਾਲ ਲਵਾਂਗੇ। ਤਾਂ ਇਹਦੇ ਲਈ ਮੈਂ ਸਭ ਤੋਂ ਪਹਿਲਾਂ 200 ml ਟੀ ਵਾਟਰ ਜਿਹੜਾ ਉਹਦੇ 'ਚ ਐਡ ਕਰਾਂਗੀ। ਇੱਕ ਅੱਛਾ ਕਲਰ ਦੇਣ ਵਾਸਤੇ ਤੁਸੀਂ ਇੱਕ ਪੋਟਲੀ ਬਣਾ ਕੇ ਵੀ ਚਾਹ ਦੀ ਪੱਤੀ ਜਿਹੜੀ ਉਹਦੇ ਵਿੱਚ ਪਾ ਕੇ ਇਸ ਦੇ ਵਿੱਚ ਛੱਡ ਸਕਦੇ ਹੋ, ਪਰ ਮੈਂ ਟੀ ਵਾਟਰ ਹੀ ਤਿਆਰ ਕਰ ਲਿਆ। ਤੇ ਇਹਦੇ ਵਿੱਚ ਹੋਰ ਇੰਨਾ ਕੁ ਪਾਣੀ ਐਡ ਕਰਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਡੁੱਬ ਜਾਣ। ਇਹਦੇ ਨਾਲ 2 ਤੇਜ਼ ਪੱਤਾ, ਇੱਕ ਵੱਡੀ ਕਾਲੀ ਇਲਾਇਚੀ, ਇੱਕ ਵੱਡਾ ਟੁਕੜਾ ਦਾਲਚੀਨੀ ਤੇ ਇਹਦੇ ਨਾਲ 3 ਲੌਂਗ ਜਿਹੜੇ ਆ ਮੈਂ ਇਹਦੇ ਵਿੱਚ ਐਡ ਕਰਕੇ ਇਸ ਪ੍ਰੈਸ਼ਰ ਕੁੱਕਰ ਨੂੰ ਗੈਸ 'ਤੇ ਰੱਖ ਦਿਆਂਗੀ। ਤੇ ਜਿਵੇਂ ਇਹਦੇ 'ਚ ਬੋਇਲ ਆਏਗਾ ਉਹਦੇ ਨਾਲ ਮੈਂ ਐਡ ਕਰਾਂਗੀ 1 ਪਿੰਚ ਬੇਕਿੰਗ ਸੋਡਾ ਤੇ ਇਸ ਦਾ ਜਿਹੜਾ ਢੱਕਣ ਹੈ ਬੰਦ ਕਰਕੇ ਇਸ ਨੂੰ 3 ਵਿਸਲ ਆਉਣ ਤੱਕ ਪਕਾਵਾਂਗੀ। ਤੇ ਉਦੋਂ ਤੱਕ ਮੈਂ ਤਿਆਰ ਕਰਾਂਗੀ ਮਸਾਲਾ। ਤਾਂ ਜਿਹਦੇ ਲਈ ਮੈਂ ਗ੍ਰਾਈਂਡਰ ਜਾਰ ਦੇ ਵਿੱਚ 2 ਅਨੀਅਨ ਰਫਲੀ ਚੌਪ ਕੀਤੇ ਹੋਏ ਲੈ ਲਵਾਂਗੀ ਤੇ ਇਹਦੇ ਨਾਲ ਐਡ ਕਰਾਂਗੀ ਲਸਣ ਅਤੇ ਅਦਰਕ ਤੇ ਇਹਦੇ ਨਾਲ ਹੀ ਹਰੀ ਮਿਰਚ। ਥੋੜਾ ਜਿਹਾ ਪਾਣੀ ਐਡ ਕਰਕੇ ਇਸ ਦਾ ਇੱਕ ਚੰਗਾ ਫਾਈਨ ਪੇਸਟ ਬਣਾ ਲਵਾਂਗੇ। ਅਨੀਅਨ ਗਾਰਲਿਕ ਦਾ ਪੇਸਟ ਜਿਹੜਾ ਉਹ ਤਿਆਰ ਹੋ ਗਿਆ ਤੇ ਹੁਣ ਇਸ ਨੂੰ ਮੈਂ ਇੱਕ ਬਾਉਲ 'ਚ ਕੱਢ ਕੇ ਸਾਈਡ ਰੱਖ ਦਿੰਦੀ ਹਾਂ। ਹੁਣ ਮੈਂ ਇਸੇ ਜਾਰ ਦੇ ਵਿੱਚ ਐਡ ਕਰਾਂਗੀ 3 ਵੱਡੇ ਟਮਾਟਰ ਰਫਲੀ ਚੌਪ ਕੀਤੇ ਹੋਏ। ਇਹਨਾਂ ਦੀ ਮੈਂ ਅੱਛੀ ਪਿਊਰੀ ਜਿਹੜੀ ਇੱਕ ਬਣਾ ਕੇ ਤਿਆਰ ਕਰ ਲਾਂਗੀ। ਸੋ ਟਮਾਟਰ ਪਿਊਰੀ ਵੀ ਤਿਆਰ ਹੋ ਗਈ। ਇਹਨੂੰ ਵੀ ਇੱਕ ਬਾਉਲ 'ਚ ਕੱਢ ਕੇ ਸਾਈਡ ਰੱਖ ਲਾਂਗੀ। ਤੇ ਹੁਣ ਇੱਕ ਬਾਉਲ ਲੈ ਕੇ ਉਹਦੇ ਵਿੱਚ ਮੈਂ ਚਨਾ ਮਸਾਲਾ ਤਿਆਰ ਕਰਾਂਗੀ। ਜਿਹਦੇ ਲਈ ਮੈਂ ਸਭ ਤੋਂ ਪਹਿਲਾਂ ਲੂਣ ਲਿਆ, ਇਹਦੇ ਨਾਲ ਹੀ ਕਿਚਨ ਕਿੰਗ ਮਸਾਲਾ, ਹਲਦੀ, ਮੇਥੀ ਪਾਊਡਰ, ਤਵੇ ਦੇ ਉੱਪਰ ਮੇਥੀ ਨੂੰ ਸੇਕ ਕੇ ਉਸ ਨੂੰ ਮੈਂ ਪੀਸ ਲਿਆ, ਤੇ ਨਾਲ ਕੋਰੀਐਂਡਰ ਯਾਨੀ ਧਨੀਆ ਪਾਊਡਰ, ਤੇ ਨਾਲ ਹੀ ਦੇਗੀ ਮਿਰਚ ਲੈ ਰਹੀ ਹਾਂ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਡਾ ਤਿਆਰ ਹੋ ਗਿਆ ਚਨਾ ਮਸਾਲਾ। ਅਗਰ ਤੁਹਾਡੇ ਕੋਲ ਚਨਾ ਮਸਾਲਾ ਹੋਵੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇਸ ਤੋਂ ਬਿਨਾਂ ਅਨਾਰਦਾਨਾ ਜਾਂ ਫਿਰ ਡਰਾਈ ਮੈਂਗੋ ਪਾਊਡਰ ਵੀ ਤੁਸੀਂ ਇਹਦੇ ਵਿੱਚ ਐਡ ਕਰਕੇ ਇਸ ਨੂੰ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹੋ। ਚਲੋ ਤਿਆਰੀ ਕਰੀਏ ਹੁਣ ਤੜਕੇ ਲਈ ਮੈਂ ਲੈ ਰਹੀ ਹਾਂ 1 ਟੇਬਲ ਸਪੂਨ ਦੇਸੀ ਘਿਓ ਤੇ ਇਹਦੇ ਵਿੱਚ ਮੈਂ 2 ਵੱਡੇ ਚਮਚ ਐਡ ਕਰ ਦਿਆਂਗੀ ਸਰੋਂ ਦਾ ਤੇਲ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਤੇ ਜਿਹੜਾ ਆਪਣਾ ਜਿੰਜਰ ਗਾਰਲਿਕ ਪੇਸਟ ਹੈ ਉਹ ਸਾਰਾ ਐਡ ਕਰ ਦਿਆਂਗੀ ਤੇ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਦਾ ਜਿਹੜਾ ਤੇਲ ਹੈ ਉਹ ਲੱਗ ਨਾ ਹੋਣ ਲੱਗ ਜਾਏ, ਯਾਨੀ ਚੰਗੀ ਤਰ੍ਹਾਂ ਪੱਕ ਨਾ ਜਾਏ। ਤਾਂ ਸ਼ੁਰੂ ਦੇ ਵਿੱਚ ਇਹ ਕਾਫੀ ਛਿੱਟੇ ਮਾਰ ਸਕਦਾ, ਇਸ ਗੱਲ ਦਾ ਧਿਆਨ ਰੱਖਣਾ। ਸੋ ਇਸ ਨੂੰ ਥੋੜ੍ਹੀ ਦੇਰ ਆਪਾਂ ਢੱਕ ਕੇ ਪਕਾ ਸਕਦੇ ਹਾਂ ਸ਼ੁਰੂ ਦੇ ਵਿੱਚ, ਤਾਂ ਕਿ ਜਿਹੜੇ ਛਿੱਟੇ ਆ ਉਹ ਨਾ ਵੱਜਣ। ਸੋ ਮੈਂ ਇਸ ਨੂੰ ਢੱਕ ਦਿੰਦੀ ਹਾਂ। 2 ਮਿੰਟ ਤੱਕ ਪੱਕਣ ਤੋਂ ਬਾਅਦ ਫਿਰ ਇਹਦੇ ਜਿਹੜੇ ਛਿੱਟੇ ਉਹ ਵੱਜਣੇ ਬੰਦ ਹੋ ਜਾਂਦੇ ਆ। ਇਹ ਥੋੜ੍ਹਾ ਥਿੱਕ ਹੋ ਜਾਂਦਾ। ਸੋ ਫਿਰ ਇਸ ਨੂੰ ਬਿਨਾਂ ਢੱਕੇ ਹੀ ਪਕਾਵਾਂਗੇ ਉਦੋਂ ਤੱਕ ਜਦੋਂ ਤੱਕ ਆਇਲ ਜਿਹੜਾ ਉਹ ਅਲੱਗ ਨਹੀਂ ਹੋ ਜਾਂਦਾ। ਉਨੀ ਦੇਰ ਤੱਕ ਮੈਂ ਚੈੱਕ ਕਰ ਲੈਂਦੀ ਹਾਂ ਚਨੇ ਚੈੱਕ ਕਰਨ ਲਈ ਮੈਂ ਇਸ ਨੂੰ ਦਬਾ ਕੇ ਚੈੱਕ ਕਰਾਂਗੀ। ਦੇਖ ਸਕਦੇ ਹੋ ਕਿ ਚਨੇ ਦਾ ਇੱਕ ਅੱਛਾ ਕਲਰ ਆ ਚੁੱਕਿਆ। ਚਨੇ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਚੁੱਕੇ ਆ, ਚੰਗੀ ਤਰ੍ਹਾਂ ਪ੍ਰੈਸ ਹੋ ਗਿਆ। ਸੋ ਇਹ ਚੰਗੀ ਤਰ੍ਹਾਂ ਪੱਕ ਚੁੱਕੇ ਆ। ਹੁਣ ਮੈਂ ਇਹਨਾਂ ਨੂੰ ਸਟ੍ਰੇਨ ਕਰ ਲਾਂਗੀ। ਇਹਦੇ ਪਾਣੀ ਤੇ ਚਨਿਆਂ ਨੂੰ ਮੈਂ ਅਲੱਗ ਕਰ ਲਵਾਂਗੀ। ਪਾਣੀ ਤੇ ਚਨਿਆਂ ਨੂੰ ਅਲੱਗ ਕਰਨ ਦਾ ਮਕਸਦ ਹੈ ਕਿ ਇੱਕ ਤਾਂ ਇਹਦੇ 'ਚ ਜਿਹੜੇ ਤੇਜ਼ ਪੱਤਾ ਵਗੈਰਾ ਤੇ ਇਲਾਇਚੀ ਦਾ ਖੋਲ ਵਗੈਰਾ ਉਹ ਅਲੱਗ ਹੋ ਜਾਏਗਾ। ਬਾਕੀ ਜਿਹੜਾ ਪਾਣੀ ਹੈ ਉਹ ਤਰੀ ਜਿੰਨੀ ਕੁ ਆਪਾਂ ਗਾੜੀ ਰੱਖਣੀ ਹੋਏਗੀ ਉਸ ਹਿਸਾਬ ਨਾਲ ਐਡ ਕਰ ਸਕਾਂਗੇ। ਸੋ ਮੈਂ ਸਾਰਾ ਸਮਾਨ ਅਲੱਗ ਕਰ ਦਿੱਤਾ ਤੇ ਚਨੇ ਅਲੱਗ ਹੋ ਗਿਆ ਤੇ ਪਾਣੀ ਅਲੱਗ ਹੋ ਗਿਆ। ਮੈਂ ਦੇਖਦੀ ਹਾਂ ਤੜਕਾ ਜਿਹੜਾ ਵੀ ਆਲਮੋਸਟ ਰੈਡੀ ਹੈ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਬਟਰ ਐਡ ਕਰ ਦਿੱਤੀ ਹੈ ਤਾਂ ਕਿ ਇਹਦਾ ਜਿਹੜਾ ਟੇਸਟ ਹੈ ਉਹ ਹੋਰ ਜ਼ਿਆਦਾ ਅੱਛਾ ਹੋ ਜੇ। ਟੀ ਵਾਟਰ ਐਡ ਕਰਨ ਦਾ ਮਕਸਦ ਹੁੰਦਾ ਹੈ ਕਿ ਚਨਿਆਂ ਦੇ ਵਿੱਚ ਇੱਕ ਅੱਛਾ ਕਲਰ, ਜਿਵੇਂ ਕਿ ਰੈਸਟੋਰੈਂਟ ਵਗੈਰਾ 'ਚ ਮਿਲਦੇ ਨੇ ਚਨੇ, ਉਵੇਂ ਦਾ ਕਲਰ ਆ ਜੇ। ਹੋਰ ਇਹਦੇ ਨਾਲ ਕੋਈ ਟੇਸਟ 'ਚ ਕੋਈ ਬਹੁਤ ਜ਼ਿਆਦਾ ਕੜਵਾਹਟ ਵਗੈਰਾ ਨਹੀਂ ਆਉਂਦੀ। ਸੋ ਹੁਣ ਜਿਹੜੇ ਸੁੱਕੇ ਮਸਾਲੇ ਆਪਾਂ ਤਿਆਰ ਕੀਤੇ ਸੀਗੇ ਉਹ ਵੀ ਇਹਦੇ 'ਚ ਐਡ ਕਰਕੇ ਪਕਾਵਾਂਗੇ। ਇਹ ਤੋਂ ਬਾਅਦ ਮੈਂ ਐਡ ਕਰ ਦਿਆਂਗੀ ਟੋਮੈਟੋ ਪਿਊਰੀ ਤੇ ਇਸ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਦੁਬਾਰਾ ਜਿਹੜਾ ਤੇਲ ਹੈ ਉਹ
ਅਲੱਗ ਨਹੀਂ ਹੋ ਜਾਂਦਾ। ਟਮਾਟਰ ਐਡ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਢੱਕ ਕੇ ਪਕਾਇਆ ਹੈ ਤੇ 5 ਮਿੰਟ ਤੱਕ ਪਕਾਉਣ ਤੋਂ ਬਾਅਦ ਜਿਹੜਾ ਆਇਲ ਹੈ ਉਹ ਬਿਲਕੁਲ ਅਲੱਗ ਹੋਣਾ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਜਿਹੜਾ ਆਲਮੋਸਟ ਤਿਆਰ ਹੋ ਚੁੱਕਿਆ। ਹੁਣ ਮਿਰਚ ਐਡ ਕਰਾਂਗੀ ਚਨੇ ਐਡ ਕਰਕੇ ਇਹਨਾਂ ਨੂੰ ਮਿਕਸ ਕਰ ਦਿਆਂਗੇ। ਹੁਣ ਮੈਂ ਇੱਕ ਕੜਛੀ ਦੀ ਮਦਦ ਦੇ ਨਾਲ ਲਗਭਗ ਅੱਧੇ ਜਿਹੜੇ ਚਨੇ ਆ ਉਹਨਾਂ ਨੂੰ ਪ੍ਰੈਸ ਕਰ ਦਿਆਂਗੀ ਤਾਂ ਕਿ ਇਹਨਾਂ ਦੀ ਜਿਹੜੀ ਗ੍ਰੇਵੀ ਆ ਉਹ ਬਹੁਤ ਜ਼ਿਆਦਾ ਗਾੜੀ ਹੋ ਜੇ ਤੇ ਟੈਕਸਚਰ ਵਾਈਜ਼ ਜਿਹੜੀ ਸਬਜ਼ੀ ਉਹ ਬਹੁਤ ਹੀ ਜ਼ਿਆਦਾ ਅੱਛੀ ਹੋ ਜੇ। ਸੋ ਲਗਭਗ ਅੱਧੇ ਚਨਿਆਂ ਨੂੰ ਮੈਂ ਚੰਗੀ ਤਰ੍ਹਾਂ ਮਸਲ ਦਿਆਂਗੀ ਤਾਂ ਕਿ ਗ੍ਰੇਵੀ ਜਿਹੜੀ ਉਹ ਥਿਕ ਹੋ ਜੇ। ਹੁਣ ਮੈਂ ਇਹਦੇ 'ਚ ਐਡ ਕਰਾਂਗੀ ਜਿਹੜਾ ਆਪਾਂ ਪਾਣੀ ਅਲੱਗ ਕੀਤਾ ਸੀਗਾ। ਪਾਣੀ ਮੈਂ ਅੱਧਾ ਐਡ ਕੀਤਾ ਤੇ ਅੱਧਾ ਮੈਂ ਰੱਖ ਲਿਆ ਤੇ ਇਸ ਨੂੰ ਮਿਕਸ ਕਰ ਦਿਆਂਗੀ। ਅੱਧਾ ਪਾਣੀ ਜੋ ਰੱਖਿਆ ਹੈ ਉਹ ਮੈਂ ਅਗਰ ਮਤਲਬ ਇਹਨੂੰ ਆਪਾਂ ਬਣਾ ਕੇ ਸਬਜ਼ੀ ਨੂੰ ਰੱਖ ਦਿੰਦੇ ਅੱਧੇ ਘੰਟੇ ਤੱਕ ਤਾਂ ਕਿ ਤਾਂ ਇਹ ਦੁਬਾਰਾ ਗਾੜੀ ਹੋ ਜਾਂਦੀ ਹੈ, ਤਾਂ ਸਰਵ ਕਰਨ ਤੋਂ ਪਹਿਲਾਂ ਦੁਬਾਰਾ ਦੀ ਕੰਸਿਸਟੈਂਸੀ ਜਿਹੜੀ ਉਹ ਸੈੱਟ ਕੀਤੀ ਜਾ ਸਕਦੀ ਹੈ। ਸੋ ਇਸ ਨੂੰ ਮੈਂ ਸਾਈਡ ਰੱਖ ਲਵਾਂਗੀ ਇੰਨੇ ਕੁ ਪਾਣੀ ਨੂੰ। ਸਬਜ਼ੀ ਤਿਆਰ ਹੋ ਗਈ ਤੇ ਹੁਣ ਇਸ ਦੀ ਗਾਰਨਿਸ਼ਿੰਗ ਕਰਾਂਗੇ ਫਰਾਈਡ ਗ੍ਰੀਨ ਚਿਲੀਜ਼ ਤੇ ਬਟਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਜਿਹੜੀ ਆ ਕਿੰਨੀ ਕੁ ਜ਼ਿਆਦਾ ਟੇਸਟੀ ਯਮੀ ਦਿਖ ਰਹੀ ਹੈ। ਟੇਸਟ ਦੇ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਅੱਛੀ ਬਣਦੀ ਹੈ। ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਨਾ। ਲਾਈਕ ਸ਼ੇਅਰ ਕਮੈਂਟ ਕਰਨਾ, ਕੁਕਿੰਗ ਕਿਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।